الرحمن الرحيم. मेरे बहुत प्यारे अजीज, मेरे शागिर्द, मेरे लायक शागिर्द जनाब मलक मेहर अवाड़ा भुखी, बड़े पौधे सियाने अच्छे खून के लोग तशरीफ फरमाओ। माशाल्लाह मुशायरा बहुत जबरदस्त होया। अल्लाह ताला तमाम शोरा उन्हां दी कलम दे विच होर बरकत अता फरमाए। शाम का ज्यों दा मुशायरा शुरू होया किसे शायर अपने दिल घट नहीं पढ़िया। माशाल्लाह सारे शायर अच्छा पढ़िया। मैं असा जिंदगी का बहुत सारा आसा तुहाडे दरमियान गुजार दिता है। तीसरी नस्ल के नाल साडा हुण सफर जारी है। अल्लाह ताला तुहानू सलामत रखे। शामी आया से तो बड़ा मजमा हा, ओ सड़क तक मजमा आई, लेकिन खुशी इस गल की है कि है इस वक्त जो कोई मौजूद है वो छाने और मोती है, बाकी सब चले गए। सरमाया बैठे है इस वक्त जवेद राज साहब, अख्तर साहब, बेताब साहब, सारे जितने अजीजा मेरा मुशायरा पढ़िया है, राज साहब, सैफी बेटा, कमाल कमाल दे तखयल पेश करता, बड़ा मजा आया। की करते अल्लाह ताला दा साहब, नौजवान जेडे इस वक्त मीडिया के शायर हैं उन्होंने बिच जनाब साढ़े डार बेटा बैठे, असा तो तुहाडी हाजरी वास्ते हाजिर हो लिया के इन्हां दी मुहब्बत की कदर करके आवे लिया पे चलो उन्हां दा रूह खुश हो गए। मेरे बेटे महाराज आप हरल आप जावरिया जिला सरगोधा, बेटा मैं कोई नाम इतने याद नहीं, बारह कोई मैं पता लगा तो मैं जरूर इंशाल्लाह कोई जी जी साकिब लंबर साहब, ये सारा प्यार खैर प्रोग्राम लंबर साहब आल का है कि अल्लाह ताला उन्होंने सलामत रखे। जिन अदब की महफल का इंतजाम किया इस तो बड़ी होर खुशी कोई। सलामत रहो। हर शहर का अपना अंदाज, हर सुख अनुवाद की अपनी गल का सवाल, हर बंदे का अपना अपना तखयो। मैं कोशिश करे सा कि तुहानू अच्छी तरीके नाल खुश कर सका। सब तो पहले हस्बे आदत एक कथा मुसलसल, इंसान जिवे जिवे जिंदगी का वक्त गुजरता है इंसान की सोच जड़ी वो मजबूत होने लग जाती है। मैं जी चीज तुहाडे सामने पेश कर रहा, मैं दरखास्त कर रहा सा कि मेरे नाल नाल तुसा अपनी जी सोच है उसनू मेरे नाल नाल चला बनाए। जो मैं गुजारिश कर सा इन समझो कि तुसी भी वही गुजारिश कर रहे। मैं कर लिया बड़ा बेहतरीन माहौल कवा पीता है, उस बाद मसल खराब हो गया। कोशिश कर अल्लाह कर से गलत हो जाए। बड़ी दूर भाई सच्ची देखी ला भाई मार कर तुस थके बड़े बैठे हो, मैं पता है शहर कोट कोट के तुम फलाह कर देता है। आओ इंशाल्लाह हुण मोहब्बत बढ़ाओ थोड़ी जी।
ਤੁਸੀਂ ਦਿਲ ਦਿਲ ਲਗੀ ਨਾਲ ਸੁਣੋ ਕਲੇ ਪਿੰਡ ਦੇ ਨਾ ਕੋਈ ਨਹੀਂ ਸਿਲਸਿਲਾ ਹੁੰਦਾ ਥੋੜ ਜੇ ਮੁਹੱਬਤ ਨਾਲ ਸੁਣ ਸਕਦਾ ਇਨਸ਼ਾ ਅੱਲਾਹ ਬਾਦ ਆਪ ਸੁਣ ਮੇਰਾ ਮਾਲਿਕ ਸ਼ਹਿਰ ਦਾ ਕੰਮ ਹੈ ਇਸਲਾਹ ਕਰਨ ਦੀ ਮੁਆਸ਼ਰੇ ਦੀ ਸ਼ਹਿਰ ਲਫ਼ਜ਼ਾਂ ਦੇ ਸਫੀਰ ਹੁੰਦੇ ਨੇ ਲਫ਼ਜ਼ਾਂ ਦੇ ਪੈਗੰਬਰ ਹੁੰਦੇ ਨੇ ਤੁਹਾਡੇ ਕੋਲ ਤੁਹਾਡੀਆਂ ਸਮਾਤਾਂ ਨੂੰ ਤੁਹਾਡੀਆਂ ਸੋਚਾਂ ਨੂੰ ਤੁਹਾਡੇ ਦਿਲਾਂ ਨੂੰ ਆਪਣੇ ਅਲਫਾਜ਼ਾਂ ਦੇ ਨਾਲ ਗਰਮਾਉਂਦੇ ਹਨ ਉਹਨਾਂ ਨੂੰ ਜੋਸ਼ ਦਿੰਦੇ ਹਨ ਹਾਂ ਦੇ ਵਿੱਚ ਕੋਈ ਕਮੀ ਬੇਸ਼ੀ ਹੋਵੇ ਤਾਂ ਉਸ ਨੂੰ ਕੱਢ ਦੇ ਇਹ ਸ਼ੋਰਾ ਇਹ ਸੁਖਲ ਦੀ ਵਜ੍ਹਾ ਤੋਂ ਤੇ ਤੁਹਾਨੂੰ ਲਜ਼ਤ ਆਉਂਦੀ ਤਵੱਜੋ ਜੀ ਮੇਰਾ ਮਾਲਕ ਮੈਂ ਇੱਕ ਦਰਖਾਸਤ ਕਰ ਰਿਹਾ ਆਪਣੇ ਮਾਲਕ ਦੇ ਬਾਰਗਾਹ ਦੇ ਵਿੱਚ ਤੁਸੀਂ ਵੀ ਮੇਰੇ ਨਾਲ ਇੰਜੇ ਸੱਜਿਆ ਵੀ ਇਹ ਸਾਡੇ ਘਰ ਕਰ ਮੇਰਾ ਮਾਲਕ ਮੈਂ ਭੁੱਲਿਆ ਤੇ ਬਹੁ ਭੁੱਲ ਗਿਆ ਮੇਰਾ ਮਾਲਕ ਮੈਂ ਭੁੱਲਿਆ ਤੇ ਬਹੁ ਭੁੱਲ ਗਿਆ ਯਾਦ ਰੱਖਣਾ ਹਾਜਨ ਮੈਂ ਵਿਸਾਰੀ ਗਿਆ ਮੇਰਾ ਮਾਲਕ ਮੈਂ ਭੁੱਲਿਆ ਤੇ ਬਹੁ ਭੁੱਲ ਗਿਆ ਯਾਦ ਰੱਖਣਾ ਹਾਜਨ ਮੈਂ ਵਿਸਾਰੀ ਗਿਆ ਉੱਤਾ ਮੂੰਹ ਕਰਕੇ ਤੈ ਵੱਲੋਂ ਡਿੱਠਾ ਹੀ ਨਹੀਂ ਵੇਲਾ ਗਫਲਤ ਦੇ ਅੰਦਰ ਗੁਜ਼ਾਰੀ ਗਿਆ ਆਪਣੀ ਨਾਪਾਕ ਖੈਸ਼ਾ ਦੀ ਤਕਮੀਲ ਲਈ ਬਦ ਅਮਾਲੀ ਦੇ ਕੋਠੇ ਉਸਾਰੀ ਗਏ ਪਿੱਛੂ ਡਿੱਠਾ ਹੀ ਨਹੀਂ ਅੱਗਾ ਭਜਦਾ ਗਿਆ ਖੇਡ ਜੁਰਤ ਤੁਬਾਲੀ ਖਿਲਾਰੀ ਗਿਆ ਜਗ ਨੂੰ ਜਿਹੜੇ ਤਰੀਕੇ ਮੈਂ ਲੁੱਟ ਸਕਦਾ ਹਾਂ ਰੂਪ ਉਸੇ ਨਮੂਨੇ ਦਾ ਧਾਰੀ ਗਿਆ ਪਿੱਛੂ ਡਿੱਠਾ ਹੀ ਨਹੀਂ ਅੱਗਾ ਭਜਦਾ ਗਿਆ ਖੇਡ ਜੁਰਤ ਤੁਬਾਲੀ ਖਿਲਾਰੀ ਗਿਆ ਜਗ ਨੂੰ ਜਿਹੜੇ ਤਰੀਕੇ ਮੈਂ ਲੁੱਟ ਸਕਦਾ ਹਾਂ ਰੂਪ ਉਸੇ ਨਮੂਨੇ ਦਾ ਧਾਰੀ ਗਿਆ ਬਦ ਨਸੀਬਾ ਮੂੰ ਆਪਣੇ ਨਸੀਬਾ ਹੱਥੀ ਦੇਂਦਾ ਮੈਂ ਆਪਣੇ ਬੁਹਾਰੀ ਗਿਆ ਵਸੀ ਬੋਰਾ ਵੀ ਨਹੀਂ ਲੈਣ ਕਈ ਨੂੰ ਦਿੱਤਾ ਕਾਬੂ ਕੀਤੀ ਮੈਂ ਸਾਰੀ ਦੀ ਸਾਰੀ ਗਿਆ ਵਸੀ ਬੋਰਾ ਵੀ ਨਹੀਂ ਲੈਣ ਕਈ ਨੂੰ ਦਿੱਤਾ ਕਾਬੂ ਕੀਤੀ ਮੈਂ ਸਾਰੀ ਦੀ ਸਾਰੀ ਗਿਆ ਸੋਹਣੇ ਮੀਲਾ ਤਾਈ ਮਖਲੂਕ ਟਲ ਖੜ ਕੇ ਉੱਠ ਮੈਂ ਬਖਤਾ ਦੇ ਇਤੜੇ ਕਤਾਰੀ ਗਿਆ ਸੋਹਣੇ ਮੀਲਾ ਤਾਈ ਮਖਲੂਕ ਟਲ ਖੜ ਕੇ ਉੱਠ ਮੈਂ ਬਖਤਾ ਦੇ ਇਤੜੇ ਕਤਾਰੀ ਗਿਆ ਜੈਜ਼ ਨਾ ਜੈਜ਼ ਢਾਣੀ ਨੂੰ ਤੱਕਿਆ ਹੀ ਨਹੀਂ ਟੋਕਾ ਲਾਲਾ ਦਾ ਹੱਥ ਚ ਉਲਾਰੀ ਗਈ ਜੈਜ਼ ਨਾ ਜੈਜ਼ ਢਾਣੀ ਨੂੰ ਤੱਕਿਆ ਹੀ ਨਹੀਂ ਟੋਕਾ ਲਾਲਾ ਦਾ ਹੱਥ ਚ ਉਲਾਰੀ ਗਈ ਦੁਨੀਆਦਾਰੀ ਦਾ ਇਤਲਾ ਨਸ਼ਰੀ ਹੋ ਗਿਆ ਜਿਹੜੀ ਲੱਥੀ ਹੈ ਪੀਤੀ ਮੈਂ ਸਾਰੀ ਗਈ ਨਸ਼ਾ ਲੱਥਾ ਹੀ ਨਹੀਂ ਇਸੇ ਰੋਲੇ ਦੇ ਵਿੱਚ ਹੱਕ ਤੇਰੇ ਗਰੀਬਾਂ ਦਾ ਮਾਰੀ ਗਿਆ ਨਸ਼ਾ ਲੱਥਾ ਹੀ ਨਹੀਂ ਇਸੇ ਰੋਲੇ ਦੇ ਵਿੱਚ ਹੱਕ ਤੇਰੇ ਗਰੀਬਾਂ ਦਾ ਮਾਰੀ ਗਿਆ ਧੱਕਾ ਦਿੱਤਾ ਹੀ ਤਾਇਆ ਦੇ ਮੂਹੇ ਉੱਤੇ ਸਾਰੇ ਜੱਗ ਨੂੰ ਮੈਂ ਛੱਡ ਕੇ ਹਯਾਤ ਆ ਗਿਆ ਅੰਜੇ ਮੇਰੇ ਵੀ ਜੁਰਮਾਂ ਨੂੰ ਮਾਫੀ ਚ ਦੇ ਉਹ ਜਿਵੇਂ ਹੁਣ ਦੇ ਨਸੀਬਾਂ ਨੂੰ ਉਤਾਰੀ ਗਿਆ ਵਾਹ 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 ਕੀ ਬਾਤ ਹੈ ਬੜੀ ਮਿਹਰਬਾਨੀ ਸਲਾਮਤ ਰਹੋ ਅੱਲਾਹ ਤਾਲਾ ਤੁਹਾਨੂੰ ਸਲਾਮਤ ਰੱਖੇ ਮਿਹਰਬਾਨੀ ਭਾਈ ਅਬਦੁਲ ਰਊਫ ਸਾਹਿਬ ਮੇਰੇ ਬੇਟੇ ਅਬਦੁਲ ਸਤਾਰ ਸਲਾਮਤ ਰੱਖੇ ਦੋ ਚਾਰ ਦੌੜੇ ਮੁਆਸ਼ਰੇ ਦੇ ਤੁਹਾਨੂੰ ਦੱਸਿਆ ਮੈਂ ਹਰ ਲਿਖਣ ਵਾਲੇ ਦਾ ਆਪਣਾ ਆਪਣਾ ਅੰਦਾਜ਼ ਤਵੱਜੋ ਹੈ ਨਾ ਜਿਹੜਾ ਅੰਦਰ ਜਨਾਬ ਦੇ ਜੱਜ ਬੈਠਾ ਹੈ ਉਹਦੀ ਰੋਜ਼ ਅਦਾਲਤ ਚ ਆਇਆ ਕਰ ਇਹ ਮੇਰੀ ਦਰਖਾਸਤ ਬੜੀ ਬੜੀ ਮਿਹਰਬਾਨੀ ਜ਼ਮੀਰ ਅੱਲਾਹ ਤਾਲਾ ਨੇ ਹਰ ਇਨਸਾਨ ਦੇ ਵਿੱਚ ਰੱਖਿਆ ਬੜਾ ਵੱਡਾ ਜੱਜ ਹੈ ਤੁਹਾਨੂੰ ਜੋ ਤੁਸੀਂ ਜ਼ਿੰਦਗੀ ਵਿੱਚ ਜਮਾ ਤਫਰੀਕ ਕਰਦੇ ਉਹਨੂੰ ਸਾਰਾ ਪਤਾ ਹੋ ਔਰ ਤੁਹਾਨੂੰ ਉਹ ਸਹੀ ਦੱਸਿਆ ਤਵੱਜੋ ਹੈ ਨਾ ਜਿਹੜਾ ਅੰਦਰ ਜਨਾਬ ਦੇ ਜੱਜ ਬੈਠਾ ਹੈ ਉਹਦੀ ਰੋਜ਼ ਅਦਾਲਤ ਵਿੱਚ ਆਇਆ ਕਰ
ਕੇ ਖਟਿਆ ਵਟਿਆ ਸਾਰੇ ਦਿਓ ਦਾ ਤਖਮੀਨਾ ਸ਼ਾਮ ਨੂੰ ਲਾਇਆ ਕਰ ਤੇ ਕੋਈ ਜੁਰਮ ਹਯਾਤ ਜੇ ਸਰ ਜ਼ਦ ਹੋਵੇ ਨਾ ਫਿਟ ਤੂੰ ਵਕਤ ਵਜਾਇਆ ਕਰ ਉਹ ਪਿੱਛਾ ਰੱਖ ਕੇ ਹਤਕ ਦੀ ਸੋਟੀ ਨੂੰ ਲੱਗਾ ਮਾਫੀ ਮੰਗਣ ਤੂੰ ਆਇਆ ਕਰ ਬੜੀ ਮਿਹਰਬਾਨੀ ਬੜੀ ਮਿਹਰਬਾਨੀ ਅੱਲਾਹ ਪਾਕ ਦਾ ਸਲਾਮਤ ਰੱਖੇ ਕਿਸੇ ਬਸ਼ਰ ਨੂੰ ਮਿਲਦਿਆਂ ਇੰਜ ਨਾ ਝੁਕੀਏ ਜੇ ਬੰਦਾ ਆਪ ਉੱਠੀ ਨਾ ਸਕੇ ਬੜੀ ਮਿਹਰਬਾਨੀ ਬੜੀ ਮਿਹਰਬਾਨੀ ਸਲਾਮਤ ਰਹੋ ਕਿਸੇ ਬਸ਼ਰ ਨੂੰ ਮਿਲਦਿਆਂ ਇੰਜ ਨਾ ਜਿਹੜੇ ਦੋਵੇਂ ਦੌੜੇ ਵੀ ਮੈਂ ਸੁਣਿਆ ਸਾ ਮੈਂ ਦੋ ਚਾਰ ਦੌੜੇ ਸੁਣ ਲਓ ਇਹ ਇੱਕ ਪੈਗਾਮ ਹੈ ਤੁਹਾਡੇ ਵਾਸਤੇ ਕਿਸੇ ਬਸ਼ਰ ਨੂੰ ਮਿਲਦਿਆਂ ਇੰਜ ਨਾ ਝੁਕੀ ਜੇ ਬੰਦਾ ਆਪ ਉੱਠੀ ਨਾ ਸਕੇ ਲਾ ਗਰਜ਼ ਮਾਹੌਲ ਦੀ ਧੂੜ ਦੇ ਵਿੱਚ ਉੱਕਾ ਸ਼ਕਲ ਦਿਸੀ ਨਾ ਸਕੇ ਸਾਰੀ ਜ਼ਿੰਦਗੀ ਸੰਗਤ ਦੀ ਡੈਰੀ ਤੇ ਬਾਵੇਂ ਨਾਮ ਲਿਖੀ ਨਾ ਸਕੇ ਇਹਦੇ ਅਦਬ ਵਿੱਚ ਰੁਲਣ ਹਯਾਤ ਫਜ਼ੂਲ ਹੈ ਬੰਦਾ ਇੱਜ਼ਤ ਦਾ ਜੀ ਨਾ ਸਕੇ ਵਾਹ ਵਾਹ ਕੀ ਬਾਤ ਬੜੀ ਮਿਹਰਬਾਨੀ ਸਾਡੇ ਕੋਲ ਭਾਈ ਅਲਫਾਜ਼ ਹੁੰਦੇ ਡਾਂਗਾ ਸ਼ਾਂਗਾ ਕੋਈ ਨਹੀਂ ਹੁੰਦੀਆਂ ਜੀ ਆ ਕੋਈ ਬਖਤ ਆਲਾ ਹੱਥ ਫਦਲੇ ਔਕਾਤ ਨੂੰ ਭੁੱਲ ਵਜਿਆ ਹੈ ਨਹੀਂ ਕੋਈ ਬਖਤ ਆਲਾ ਹੱਥ ਫਦਲੇ ਔਕਾਤ ਨੂੰ ਭੁੱਲ ਵਜਿਆ ਹੈ ਨਹੀਂ ਆ ਹੱਥੋਂ ਥੁੜਕੀ ਅੱਤਰ ਦੀ ਸ਼ੀਸ਼ੀ ਵਾਂਗੂ ਮੈਂ ਵੈਸਰੇ ਢੋਲ ਵਜਿਆ ਹੈ ਨਹੀਂ ਹਾਥੀ ਹੱਟੇ ਤਾਂ ਸੱਜਣ ਲਤਾੜ ਛੋੜੇ ਦੇ ਹਾਥੀ ਹੱਟੇ ਤਾਂ ਸੱਜਣ ਲਤਾੜ ਛੋੜੇ ਦੇ ਹੋ ਭੋਲੇ ਚ ਕੋਲ ਵਜਿਆ ਹੈ ਨਹੀਂ ਕੱਖ ਮੇਲੇ ਕੋਣ ਹਯਾਤ ਰੱਖੇ ਦੇ ਅਜੇ ਗਲੀਏ ਚ ਰੋਲ ਵਜਿਆ ਹੈ ਬੜੀ ਮਿਹਰਬਾਨੀ ਬੜੀ ਮਿਹਰਬਾਨੀ ਮੈਂ ਤਾਂ ਯਾਦ ਹੋਰ ਮੈਂ ਸੁਣਾ ਦੇਦਾ ਇਹਤਿਆਦ ਬੇਟੇ ਦੀ ਫਰਮਾਇਸ਼ ਹੈ ਜੀ ਬੇਟਾ ਕੀ ਨਾਂ ਹੈ ਤੁਹਾਡੇ ਕੈਸਰ ਖਾਨ ਕਲਿਆਣ ਕੈਸਰ ਖਾਨ ਕਲਿਆਣ ਤੁਹਾਡੀ ਮੈਂ ਫਰਮਾਇਸ਼ ਸੁਣਾ ਦੇ ਇਹਤਿਆਦ ਅਫਸੋਸ ਤੋਂ ਬਿਹਤਰ ਹੈ ਜਦਾ ਪਿਆਰ ਦਾ ਸਫ਼ਰ ਕਰੀ ਵੇ ਇਹਤਿਆਦ ਅਫਸੋਸ ਤੋਂ ਬਿਹਤਰ ਹੈ ਜਦਾ ਪਿਆਰ ਦਾ ਸਫ਼ਰ ਕਰੀ ਵੇ ਅੱਲਾ ਦੀ ਕਸਮ ਹੈ ਉਹਦਾ ਸੋਚ ਸਮਝ ਕੇ ਜ਼ਿੰਦਗੀ ਦਾ ਹਰ ਮੋੜ ਹਯਾਤ ਕੱਟੀ ਲੱਗੇ ਪਿਆਰ ਨੂੰ ਲੀਕ ਲੱਭਣ ਦਿਆ ਤਾਂ ਇਹ ਜੇ ਨੀਅਤ ਨੂੰ ਕਾਇਮ ਰੱਖੀ ਵੇ ਵਾਅਦੇ ਕਰਨ ਪੈ ਲੱਗਦੇ ਕੋਈ ਗੱਲ ਨਹੀਂ ਹੱਥ ਪਵੇ ਤਾਂ ਬਖੇ ਛੁੜੀ ਵੇ ਬੜੀ ਬੜੀ ਮਿਹਰਬਾਨੀ ਜੀ ਅੱਲਾ ਤਾਲਾ ਤੁਹਾਡਾ ਸਲਾਮ ਮਲਿਕ ਸਲੀਮ ਇਕਬਾਲ ਬਲੋਚ ਸਾਹਿਬ ਸਾਡੇ ਅਲਫਾਜ਼ ਇਨ ਸ਼ਾ ਅੱਲਾ ਕੰਮ ਆ ਸੇ ਤੁਹਾਡੇ ਇਨ ਸ਼ਾ ਅੱਲਾ ਮੈਂ ਦਾਵੇ ਲਾ ਲਾ ਇਨ ਸ਼ਾ ਅੱਲਾ ਕਿਹੜਾ ਪਾਇਲ ਤੇ ਘੁੰਗਰੂ ਚ ਫਰਕ ਹੁੰਦਾ ਯਾਰ ਬਾਸ਼ਹੂਰ ਲੋਕ ਬੈਠੇ ਹੋ ਪਾਇਲ ਵੀ ਉਸੇ ਜਗ੍ਹਾ ਤੇ ਬੱਦੀ ਬਹਿੰਦੀ ਤੇ ਘੁੰਗਰੂ ਵੀ ਉਸੇ ਜਗ੍ਹਾ ਤੇ ਬੱਦਾ ਮੈਂ ਤੁਹਾਨੂੰ ਉਸਦਾ ਮਕਾਮ ਦੱਸਣਾ ਦੋਵਾਂ ਦਾ ਮਕਾਮ ਕਿਹੜਾ ਪਾਇਲ ਤੇ ਘੁੰਗਰੂ ਚ ਫਰਕ ਹੁੰਦਾ ਇੱਕ ਸੁਬਹ ਤੇ ਇੱਕ ਸ਼ਾਮ ਹੈ ਕਿਹੜਾ ਪਾਇਲ ਤੇ ਘੁੰਗਰੂ ਚ ਫਰਕ ਹੁੰਦਾ ਇੱਕ ਸੁਬਹ ਤੇ ਇੱਕ ਸ਼ਾਮ ਹੈ ਪਾਇਲ ਦਾ ਨਾਮ ਹਯਾਤ ਸ਼ਰਾਫਤ ਘੁੰਗਰੂ ਦਾ ਨਾਮ ਬਦਨਾਮ ਹੈ ਅੱਲਾ ਦੀ ਕਸਮ ਹੈ ਇਹਦੇ ਬਾਅਦ ਇਨਸਾਨ ਦੀ ਜ਼ਿੰਦਗੀ ਵਿੱਚ ਕਿਰਦਾਰ ਦਾ ਅਜਬ ਮਕਾਮ ਹੈ ਯਾ ਨਜ਼ਰਾਂ ਚ ਗਿਰ ਕੇ ਮਰ ਵੈਂਦਾ ਯਾ ਕਰਦਾ ਮੁਲਕ ਸਲਾਮ ਵਾਹ ਵਾਹ ਕੀ ਬਾਤ ਹੈ ਬੱਟੀ ਸਾਹਿਬ ਬੜੀ ਮਿਹਰ ਅੱਲਾਹ ਪਾਕ ਨੂੰ ਸਲਾਮਤ ਰੱਖੇ ਮੇਰੇ ਬੇਟੇ ਚੰਗਾ ਖੂਨ ਹਯਾ ਸਿਆਫਤਾ ਰਲਦਾ ਹੋਵੇ ਬੇਸ਼ੱਕ ਕਈ ਇਨਸਾਨ ਹੈ ਵਾਹ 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 ਵਾਹ
चंगा खून है या सियाप दा राजा ओवे बेशक कई इंसान है क्यों फिट लासी रतिया मासिया ताई अजमैश ते हर मैदान है ते कोई लाजम नहीं के वास्फ होवे भाई किसे वक्त ते शाह सुल्तान है भाई ते खाका छाड़िया लबदा है बस कोई कोई बशर जहान है बस कोई कोई बशर जहान है बड़ी मेहरबानी बंदा जिस कश्ती विच आप होवे ओदी लाजमी खैर मंगी वे वाह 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 बंदा जिस कश्ती विच आप होवे ओदी लाजमी खैर मंगी वे किसे होर नु ओड़न वास्ते उस विच ना कतल सुराख करी वे वाह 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 बड़ी मेहरबानी बंदा जिस कश्ती विच मैं कोई अफसोस नहीं कोई मैं दुख नहीं सारी जिंदगी बढ़िया दाता रहा तू थके बैठो तू सकूल करो मेरी गल इंशाल्लाह ज्यादा घर भाई के तू सुन सो इंशाल्लाह तो महसूस हो बंदा जिस कश्ती विच आप हो ओ दी लाजमी खैर मगी में किसे होर नु पोड़न वास्ते उस विच ना कतल सुराख करी वे जदा बुढ़े तो आप भी लाल हो गए था ज्यादा बुढ़े आप ही लाल हो गया है गल याद हयात रखी वे और जिस तेल जमैल ज्यादा होवे नू फिर के बल दे डीवे बड़ी मेहरबानी